3 दिन हो गए, वेरी बिजी थे, हुण वेले हो गए। हुण कल तो आपां लाइव करना स्टार्ट करना है, ते अज गड्डी गुड्डी वाश करान लगे सी अपने पूजा मोड़ ते कोले कार वाश। गड्डी हुंदी पई अपनी वाश 3848 ਦੀ ਵਾਸ਼ ਕਰਾਈ ਸੀ ਆਪਾਂ, ਹੁਣ ਇਹਨੂੰ ਪੋਲਿਸ਼ ਲਾਈ ਆ। ਪੋਲਿਸ਼ ਲਾ ਕੇ ਜੋ ਸਕਰੈਚ ਸਕਰੂਚ ਹੁੰਦਾ ਹਲਕਾ ਫੁਲਕਾ ਉਹ ਵੀ ਚੱਕ ਹੋ ਜਾਂਦਾ ਹੈ, ਅਤੇ ਪੋਲਿਸ਼ ਲਾਤੀ ਸੀ ਆਪਾਂ। ਪੋਲਿਸ਼ ਲਾ ਕੇ 1.5-2 ਘੰਟਾ ਧੁੱਪੇ ਛੱਡਤੀ ਆ। ਹੁਣ ਇਹਨੂੰ ਕੱਪੜਾ ਮਾਰਨਾ, ਐਨ ਸ਼ਾਈਨਿੰਗ ਆ ਜਾਣੀ ਵਧੀਆ। ਤਾਂ ਦੇਖੋ ਤੁਹਾਨੂੰ ਸ਼ਾਇਦ ਇਹ 'ਚ ਦੇਖਦੀ ਨਾ ਹੋਵੇ, ਜੈਲੋ ਜੈਲੋ ਪੀਲੇ ਪੀਲੇ ਕਲਰ ਦੀ ਲੱਗੀ ਵੀ ਹੈ ਪੋਲਿਸ਼। ਕਈ ਤਰ੍ਹਾਂ ਦੀਆਂ ਪੋਲਿਸ਼ਾਂ ਆਉਂਦੀਆਂ ਲਿਕੁਇਡ, ਪਰ ਇਹ ਫਾਰਮੂਲਾ ਦੀ ਪੋਲਿਸ਼ ਆਪਾਂ ਇਹੋ ਹੀ ਯੂਜ਼ ਕਰਦੇ ਹਾਂ ਸਾਰੇ ਜਾਣੇ ਗੱਡੀਆਂ 'ਤੇ। ਗੱਡੀ ਦੀ ਨਾ ਮਤਲਬ ਸ਼ਾਈਨਿੰਗ ਵੀ ਐਨ ਵਧੀਆ, ਰੰਗ 'ਚ ਮੂੰਹ ਦਿਖਾਉਣ ਲੱਗ ਪੈਂਦਾ, ਗਲੋ ਵੀ ਗੱਡੀ 'ਤੇ ਵਧੀਆ ਜਾਂਦਾ ਹੈ। ਜਿਹੜੀ ਮੈਲ ਮੂਲ ਹੁੰਦੀ ਹੈ ਗੱਡੀ ਦੀ ਉਹ ਵੀ ਪਟ ਜਾਂਦੀ ਆ, ਅਤੇ ਉੱਦਾਂ ਵੀ ਗੱਡੀ ਸਕਰੈਚ ਸਕਰੂਚ ਤੋਂ ਬਚਾ ਰਹਿੰਦਾ, ਜਿੱਦਾਂ ਕਿਤੇ ਮਾੜਾ ਮੋਟਾ ਕੋਈ ਝੂਟ ਝੂਟ ਵੀ ਨਹੀਂ ਲੱਗਦੀ ਗੱਡੀ ਨੂੰ। ਤਾਂ ਇਹ 2 ਕੁ ਮਹੀਨਿਆਂ ਵਿੱਚ ਸਾਨੂੰ ਮਾਰਨੀ ਚਾਹੀਦੀ ਹੈ ਪੋਲਿਸ਼। ਬਹੁਤ ਬੈਨੀਫਿਟ ਹੈ ਇਹਦਾ ਪੋਲਿਸ਼ ਮਾਰਨ ਦਾ, ਅਤੇ ਕਈ ਟਾਈਮ ਵਿੱਚੋਂ ਮਾਰੀ ਸਾਨੂੰ ਤਾਂ ਹੁਣ 3-4 ਮਹੀਨੇ ਹੋ ਗਏ ਸੀ ਮਾਰੀ ਨੂੰ, 1.5-2 ਘੰਟੇ ਹੋ ਗਏ ਲੱਗੀ ਨੂੰ ਰਚੀ ਨੂੰ। ਆ ਦੇਖੋ ਪੀਲੇ ਪੀਲੇ ਰੰਗ ਦੀ ਲੱਗੀ ਵੀ ਨਾ। ਹੁਣ ਇਹਨੂੰ ਕੱਪੜਾ ਮਾਰਨਾ, ਦੇਖਿਓ ਅਸੀਂ ਕਿੱਦਾਂ ਇਹਦਾ ਮੂੰਹ ਦੇਖਣਾ। ਗੱਡੀ 'ਚੋਂ ਸਾਰੀ ਮਾਰਤੀ ਸੀ ਪੂਰੀ ਬੋਡੀ ਨੂੰ, ਪਲਾਸਟਿਕ 'ਤੇ ਵੱਜ ਜਾਂਦੀ, ਬੰਪਰਾਂ ਬੁੰਪਰਾਂ 'ਤੇ ਵੱਜ ਜਾਂਦੀ, ਪਰ ਬਲੈਕ ਜਗ੍ਹਾ ਤਾਂ ਨਹੀਂ ਵੱਜਦੀ, ਬਾਕੀ ਸਾਰੀਆਂ 'ਤੇ ਵੱਜ ਜਾਂਦੀ ਆ। ਅਤੇ ਦੇਖਿਓ ਅਸੀਂ ਗੱਡੀ ਦੀ ਹੁਣ ਕਿਆ ਗੱਲਬਾਤ ਬਣਦੀ ਆ। ਆਹ ਵਾਲੀ ਪੋਲਿਸ਼ ਹੈ ਇਹ ਜੀ, ਫਾਰਮੂਲਾ, ਆਹ ਡੱਬੀ ਆ ਜੀ ਫਾਰਮੂਲਾ ਪੋਲਿਸ਼ ਦੀ ਨਾ। ਇਹ 450 ਰੁਪਏ ਦੀ ਆਉਂਦੀ ਆ। ਓਰੀਜਨਲ 2 ਤਰ੍ਹਾਂ ਦੀ ਆਉਂਦੀ ਆ, ਇੱਕ ਦੇਸੀ ਹੁੰਦੀ, ਤੁਸੀਂ ਮੇਡ ਇਨ USA ਲੈਣੀ ਹੈ, ਇਹ ਉੱਪਰ ਲਿਖਿਆ ਹੁੰਦਾ ਮੇਡ ਇਨ USA। ਤਾਂ ਵਧੀਆ ਚੀਜ਼ ਯਾਰ, ਬਹੁਤ ਘੈਂਟ ਗੱਡੀ, ਐਨ ਬਿਲਕੁਲ ਬ੍ਰੈਂਡ ਨਿਊ ਗੱਡੀ ਬਣ ਜਾਂਦੀ, ਜਿੱਦਾਂ ਏਜੰਸੀ ਜੋ ਲਿਆਉਂਦੀ ਹੁੰਦੀ ਗੱਡੀ ਇੱਦਾਂ ਬਣ ਜਾਂਦੀ ਹੈ ਨਾ। ਤਾਂ ਇਹ ਪੋਲਿਸ਼ ਆ ਜੀ ਆਹ ਵਾਲੀ, ਫਾਰਮੂਲਾ No. 1 ਮੇਡ ਇਨ USA, ਓਰੀਜਨਲ 'ਚ ਆਉਂਦੀ 450 ਰੁਪਏ ਦੀ। ਜਿਹੜੀ ਦੇਸੀ ਉਹ 300 ਰੁਪਏ ਦੀ ਆਉਂਦੀ ਆ, ਅਤੇ ਇਹਦੀ ਪੈਕਿੰਗ ਹੁੰਦੀ ਆ ਜੀ 230 ਗ੍ਰਾਮ ਦੀ ਵੇਟ ਹੁੰਦਾ ਇਹਦਾ। ਅਤੇ ਬਾਕੀ ਅੰਦਰ ਜਿਹੜੀ ਅੰਦਰ ਵੱਜਦੀ ਹੈ ਤਾਂ ਡੈਸ਼ਬੋਰਡ 'ਤੇ ਗੱਡੀ 'ਤੇ, ਉਹ ਹੋਰ ਹੁੰਦੀ ਆ, ਉਹ ਫਾਰਮੂਲਾ ਦੀ ਆਉਂਦੀ ਹੈ ਬਲੈਕ ਜੀ ਡੱਬੀ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਅਤੇ ਉਹ ਮਤਲਬ ਲਿਕੁਇਡ ਜਿਹਾ ਹੁੰਦਾ ਆ, ਉਹਨ ਐਨ ਬਲੈਕ ਕਲਰ 'ਤੇ ਵੱਜਦੀ ਆ, ਪੂਰਾ ਐਨ ਸ਼ਾਈਨ ਹੋ ਜਾਂਦਾ ਉਹਨਾਂ ਬਲੈਕ ਕਲਰ ਨਾਲ, ਪੂਰਾ ਐਨ ਨੀਟ ਐਂਡ ਕਲੀਨ ਹੋ ਜਾਂਦਾ। ਸਟੀਅਰਿੰਗ 'ਤੇ ਵੱਜ ਜਾਂਦੀ, ਆਹ ਰੈਕਸਿਨ 'ਤੇ ਵੱਜ ਜਾਂਦੀ ਆ, ਜਾਣੀ ਉਹ ਬਲੈਕ ਚੀਜ਼ਾਂ 'ਤੇ ਵੱਜਦੀ ਆ, ਅਤੇ ਆਹ ਚੀਜ਼ 'ਤੇ ਨਹੀਂ ਵੱਜਦੀ, ਨਾ ਹੀ 'ਤੇ ਮਾਰਿਓ। ਕੀ ਧੁੱਪੇ ਗਰਮੀ ਨਾ ਹੋਈ ਪਈ ਆ ਪੂਰੀ ਬੱਸ 'ਤੇ ਪੋਲਿਸ਼ ਮਾਰਨੀ ਤੁਸੀਂ ਗੱਡੀ ਧਵਾ ਕੇ ਹੀ ਆ, ਮਤਲਬ ਗੰਦੀ ਗੱਡੀ ਨੂੰ ਨਹੀਂ ਮਾਰਨੀ, ਜਾਂ ਗੱਡੀ ਆਪ ਘਰੇ ਧੋ ਲਓ, ਧਵਾ ਕੇ ਹੀ ਮਾਰਨੀ ਆ, ਪਾਣੀ ਸੁਕਾ ਕੇ ਫਿਰ ਲਾ ਲੈਣੀ ਹੈ, 1.5-2 ਘੰਟੇ ਲੱਗੀ ਰਹਿਣ ਦੇਣੀ ਹੈ, ਫਿਰ ਉੱਪਰ ਕੱਪੜਾ ਮਾਰਨਾ ਸਾਫ਼ ਜਿਹਾ, ਜਾਣੀ ਗੱਡੀ ਧਵਾ ਕੇ ਹੀ ਮਾਰਨੀ ਹੈ ਨਾ। ਦੇਖੋ ਜੀ ਇੱਦਾਂ ਕੱਪੜਾ ਮਾਰਨਾ, ਸਾਫ਼ ਜਿਹਾ ਕੱਪੜਾ, ਮਤਲਬ ਇੱਦਾਂ ਦਾ ਪਰਨਾ ਜਾਂ ਚੁੰਨੀ ਹੋਵੇ, ਸੁਥਰਾ ਜਿਹਾ ਕੱਪੜਾ ਚਾਹੀਦਾ। ਇੱਕ ਪੋਲਿਸ਼ ਵਾਲੇ ਸਪੈਸ਼ਲ ਕੱਪੜੇ ਵੀ ਆਉਂਦੇ ਆ, 1.5-2 ਘੰਟੇ ਇਹਨੂੰ ਧੁੱਪੇ ਆਪਾਂ ਛੱਡ ਕੇ, ਅਤੇ ਇੱਦਾਂ ਦੱਬ ਕੇ ਕੱਪੜਾ ਮਾਰਨਾ ਐਨ ਪੂਰਾ, ਅਤੇ ਦੱਬ ਕੇ ਜਿੱਦਾਂ ਆਪਾਂ ਕੱਪੜਾ ਮਾਰੂਗੇ ਨਾਲੇ ਗੱਡੀ ਐਨ ਕਲੀਨ ਹੋ ਜਾਣੀ। ਦੇਖੋ ਕਲਰ ਹੈ ਨਾ, ਐਨ ਨਿਕਲੀ ਜਾਂਦਾ ਬ੍ਰੈਂਡ ਨਿਊ, ਜਿੱਦਾਂ ਗੱਡੀ ਕੰਪਨੀ 'ਚੋਂ ਕਢਾ ਕੇ ਲਿਆਉਂਦੀ ਹੁੰਦੀ ਆ। ਤਾਂ ਇਹ ਜ਼ਰੂਰੀ ਆ, 2 ਕੁ ਮਹੀਨਿਆਂ ਵਿੱਚ ਆਪਾਂ ਤਾਂ ਮਾਰਦੇ ਹੁੰਦੇ ਹਾਂ, ਤੁਸੀਂ ਵੀ ਮਾਰ ਲਿਆ ਕਰੋ ਤਾਂ ਵਧੀਆ ਗੱਲ ਹੈ। ਗੱਡੀ ਐਨ ਵਧੀਆ ਰਹਿੰਦੀ ਹੈ, ਲੁੱਕ ਗੱਡੀ ਦੀ ਐਨ ਘੈਂਟ ਰਹਿੰਦੀ ਆ। ਅਤੇ ਮਾਰਨੀ ਬਸ ਇਹ ਵਾਈਟ ਕਲਰ 'ਤੇ ਹੀ ਹੈ, ਬਲੈਕ 'ਤੇ ਨਹੀਂ ਮਾਰਨੀ। ਆਹ ਗੱਲਬਾਤ ਬਣੀ ਆ, ਦੇਖੋ ਤਾਂ ਪੋਲਿਸ਼ ਮਾਰ ਕੇ ਐਨ ਇੱਦਾਂ ਲੱਗਦਾ ਜਿੱਦਾਂ ਗੱਡੀ ਐਨ ਹੁਣੇ ਨਵੀਂ ਕਢਾ ਕੇ ਲਿਆਉਣੇ ਉਹਨੇ, ਬ੍ਰੈਂਡ ਨਿਊ। ਬੰਪਰ ਰਹਿ ਗਏ ਸਾਫ਼, ਕੋਲੋਂ ਇੱਕ ਛੱਤ ਰਹਿ ਗਈ, ਦੇਖੋ ਤਾਂ ਲੁੱਕ ਗੱਡੀ ਦੀ ਹੈ ਨਾ, ਬਣ ਗਈ ਹੈ ਨਾ ਗੱਡੀ ਦੀ ਪੂਰੀ ਗੱਲਬਾਤ। ਰੰਗ ਦੇਖੋ ਜੀ ਤੁਸੀਂ, ਹੈ ਨਾ, ਮਾਰਦਾ ਪੂਰਾ ਲਿਸ਼ਕਾ। ਆਹ ਫਾਇਦਾ ਹੈ ਪੋਲਿਸ਼ ਦਾ। ਹੁਣ ਲੱਗਿਆ ਆਪਾਂ ਛੱਤ ਦੇ ਉੱਪਰ ਕੱਪੜਾ ਮਾਰਨਾ, ਐਨ ਗੱਡੀ ਪੂਰੀ ਨੀਟ ਐਂਡ ਕਲੀਨ ਹੋ ਜਾਂਦੀ। ਗਰਮੀ ਆਉਂਦੀ ਕਹਿੰਦੇ ਪੂਰੀ ਜੈ ਜੈਕਾਰ ਹੋਈ ਪਈ ਹੈ ਮੇਰੇ ਵੀਰੋ, ਪੂਰੀ ਜੈ ਜੈਕਾਰ। ਦੱਸੋ ਜੀ ਕਿੱਦਾਂ ਦੀ ਆਈ ਹੈ ਲੁੱਕ ਗੱਡੀ ਦੀ? ਥੈਂਕ ਯੂ। ਆਏ ਹਾਂ ਹੁਣ ਆਪਾਂ ਗੱਡੀ 'ਚ ਨਾ ਇੱਕ ਫੋਨ ਹੋਲਡਰ ਲਵਾਉਣਾ ਸੀਗਾ ਆਪਣਾ, ਦਿੱਲੀ ਵਾਲਾ ਵੀਰ ਆ, ਅਸੈਸਰੀ ਦਾ ਕੰਮ ਆ ਵੀਰ ਦਾ, ਤਾਂ ਫੋਨ ਰੱਖਣ ਨੂੰ ਥੋੜ੍ਹੀ ਪ੍ਰੋਬਲਮ ਹੁੰਦੀ ਸੀ, ਤਾਂ ਉਹ ਦੇਖਦੇ ਹਾਂ ਕਿੱਥੇ ਲਵਾਉਣੇ ਆ। ਸਵਰਨ ਮਾਰਕੀਟ 'ਚ ਸ਼ੋਪ ਆ ਵੀਰ ਦੀ ਆਹ ਵਾਲੀ, ਤਾਂ ਹੁਣ ਇੱਥੇ ਲਵਾਉਂਗੇ ਜਾਂ ਸਟੇਸ਼ਨ ਦੇ ਉੱਪਰ ਲਵਾਉਂਗੇ ਫੋਨ ਹੋਲਡਰ ਰੱਖਣ ਦੀ ਜਗ੍ਹਾ, ਦੇਖਦੇ ਕਿੱਥੇ ਲੱਗਦੀ ਆ। ਇੱਕ ਕਾਰ ਇਹ ਮਤਲਬ ਸ਼ੀਸ਼ੇ ਨਾਲ ਲੱਗ ਜਾਂਦਾ ਆ, ਡੈਸ਼ਬੋਰਡ 'ਤੇ ਵੀ ਲੱਗ ਜਾਂਦਾ, ਅਤੇ ਸ਼ੀਸ਼ੇ 'ਤੇ ਵੀ ਲੱਗ ਜਾਂਦਾ, 'ਚ ਫੋਨ ਖੜ੍ਹਾ ਵੀ ਹੋ ਜਾਂਦਾ ਅਤੇ ਸਿੱਧਾ ਵੀ ਫਸ ਜਾਂਦਾ। ਹੁਣ ਦੇਖਦੇ ਹਾਂ ਭਾਅ ਜੀ ਕੋਈ ਬਹੁਤ ਵਰਾਇਟੀ ਪਈ ਆ, ਕਿਹੜਾ ਲਾਉਣੇ ਆ। ਆਹ ਛੋਟਾ ਇਹ ਵੀ ਸ਼ੀਸ਼ੇ 'ਤੇ ਲੱਗ ਜਾਣਾ, ਡੈਸ਼ਬੋਰਡ 'ਤੇ ਵੀ ਲੱਗ ਜਾਣਾ ਭਾਅ ਜੀ ਨਾ, ਅਤੇ ਇਹ 'ਚ ਵੀ ਭਾਅ ਜੀ ਫੋਨ ਸਿੱਧਾ ਇੱਦਾਂ ਖੜ੍ਹ ਜਾਣਾ, ਇੱਦਾਂ ਲੰਮਾ ਵੀ ਪੈ ਜਾਣਾ, ਸਿੱਧਾ ਵੀ ਖੜ੍ਹ ਜਾਣਾ, ਜਿੱਦਾਂ ਮਰਜ਼ੀ ਕਰ ਲਓ। ਸਿੱਧਾ ਵਿੱਚ ਫੋਨ ਫਸ ਜਾ ਕਰਨਾ, ਤੇ ਇੱਥੇ ਵੀ ਲੱਗ ਜਾਣਾ ਭਾਜੀ ਇਹ, ਤੇ ਏਦਾਂ ਸ਼ੀਸ਼ੇ ਤੇ ਜੇ ਲਾਉਣਾ ਚਾਹੁੰਦੇ ਆਪਾਂ ਸ਼ੀਸ਼ੇ ਤੇ ਵੀ ਇੱਥੇ ਲੱਗ ਜਾਣਾ ਹੈ ਨਾ। ਤੇ ਆਹ ਵਾਲਾ ਜਿਹੜਾ
ਆ ਥੋੜੇ ਆ ਖਲਾਰਾ ਜਿਹਾ ਤੇ ਵੱਧਦਾ ਉਦਾਂ ਤੇ ਆ ਸ਼ੀਸ਼ੇ ਤੇ ਇਦਾਂ ਦੇਖੋ ਇਦਾਂ ਸ਼ੀਸ਼ੇ ਲੱਗ ਜਾਣੇ ਚ ਫੋਨ ਲੰਮਾ ਵੀ ਪੈ ਜਾ ਕਰਨਾ ਭਾਈ ਤੇ ਸਿੱਧਾ ਫਸ ਜਾ ਕਰਨਾ ਤੇ ਇਹਨੂੰ ਜੇ ਡੈਸ਼ਬੋਰਡ ਤੇ ਆਪਾਂ ਲਾਉਣਾ ਚਾਹੁੰਦੇ ਆ ਤਾਂ ਡੈਸ਼ਬੋਰਡ ਤੇ ਵੀ ਇਦਾਂ ਲੱਗ ਜਾਣਾ ਆ ਤੁਸੀਂ ਦੇਖੋ ਇਹ ਚ ਇਦਾਂ ਭਾਈ ਆ ਬਟਨ ਲੱਗੇ ਹੋਆ ਬਟਨ ਇਹ ਨਾ ਫੋਨ ਲੌਕ ਹੋ ਜਾ ਕਰਨਾ ਜਿੱਦਾਂ ਵਿੱਚ ਫਸਾ ਕੇ ਫੋਨ ਦੱਬ ਕੇ ਲੌਕ ਹੋ ਜਾ ਕਰਨਾ ਇਹ ਚ ਫੋਨ ਸਿੱਧਾ ਵੀ ਰਹਿਣਾ ਟੇਢਾ ਵੀ ਰਹਿਣਾ ਹੁਣ ਦੇਖੋ ਅਸੀਂ ਕਿਹੜਾ ਲਵਾਉਣਾ ਕਿਹੜਾ ਦੋਹਾਂ ਚੋਂ ਵਧੀਆ ਲੱਗਦਾ ਹੋਰ ਵੀ ਨਹੀਂ ਦੱਸਿਆ ਸੀਗਾ ਮੇਰੇ ਹਿਸਾਬ ਨਾਲ ਤਾਂ ਆਹੀ ਬੈਸਟ ਆ ਤੇ ਆਹੀ ਆਹੀ ਲਾ ਕੇ ਦੇਖੀਏ ਕਰਕੇ ਦੇਖੀਏ ਸੈੱਟ ਆ ਆਹ ਠੀਕ ਆ ਥੋੜਾ ਜੈਨੂਇਨ ਜਿਹਾ ਵੀ ਲੱਗਦਾ ਇਹ ਜੇ ਕੋਈ ਬਹੁਤਾ ਖਲਾਰਾ ਵੀ ਹੈ ਨਹੀਂ ਬਾਕੀ ਤੁਸੀਂ ਦੱਸਿਓ ਹਾਂ ਕਲਰ ਨਾਲ ਮੈਚ ਹੋ ਗਿਆ ਠੀਕ ਹੈ ਇੱਥੇ ਇੱਥੇ ਠੀਕ ਹੈ ਭਾਈ ਹਾਂਜੀ ਓਕੇ ਰਿਪੋਰਟ ਬਾਕੀ ਜਿੱਦ ਨੂੰ ਮਰਜ਼ੀ ਘੁਮਾ ਲਓ ਜਿੱਦਾਂ ਮਰਜ਼ੀ ਘੁਮਾ ਲਓ ਤੋ ਜੀ ਫਾਈਨਲ ਆਪਣਾ ਫੋਨ ਹੋਲਡਰ ਗਿਆ ਲੱਗ ਇਹਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਕਿਉਂਕਿ ਜਦ ਆਪਾਂ ਕਿਤੇ ਜਾਂਦੇ ਸੀਗੇ ਨਿਊ ਜਗ੍ਹਾ ਤੇ ਲੋਕੇਸ਼ਨ ਲਾਣੀ ਪੈਂਦੀ ਸੀਗੀ ਜਿੱਥੇ ਆਪਾਂ ਨਹੀਂ ਜਾਂਦੇ ਉੱਥੇ ਦੀ ਲੋਕੇਸ਼ਨ ਲਾਣੀ ਪੈਂਦੀ ਸੀ ਤਾਂ ਫੋਨ ਹੱਥ 'ਚ ਫੜਨਾ ਪੈਂਦਾ ਸੀ ਜਾਂ ਸਾਹਮਣੇ ਪੁਲਿਸ ਤੰਗ ਕਰਦੀ ਸੀ ਜਾਂ ਹੱਥ 'ਚ ਫੋਨ ਡਿੱਗ ਜਾਂਦਾ ਸੀ ਗੱਡੀ ਦਾ ਧਿਆਨ ਭਟਕਦਾ ਸੀਗਾ ਹੁਣ ਆਪਾਂ ਹੋਲਡਰ ਲਵਾ ਦਿੱਤਾ ਤੇ ਆਹ ਵਾਲਾ ਇਹਦੇ ਵਿੱਚ ਥੋੜਾ ਸੌਖਾ ਹੋ ਗਿਆ ਫੋਨ ਰੱਖਦਾ ਜੀ ਇਦਾਂ ਇਹਦੇ ਫੋਨ ਵਿੱਚ ਖੜਾ ਹੋ ਜਾ ਕਰਨਾ ਹੈ ਲੋਕੇਸ਼ਨ ਲਾ ਕੇ ਜਾਂ ਕੋਈ ਗਾਣਾ ਸੌਂਗ ਐ ਪਿਤਰੀ ਲਾ ਕੇ ਤਾਂ ਵਧੀਆ ਇਸ਼ਕ ਜਿਹਾ ਆਊਗਾ ਤੇ ਉਦਾਂ ਵੀ ਟੌਰੀ ਲੱਗਦਾ ਹੈ ਫੋਨ ਰੱਖਿਆ ਵੀ ਘੈਂਟ ਲੱਗਦਾ ਹੈ ਲੋਕੇਸ਼ਨ ਲਾਤੀ ਆਪਾਂ ਪਿੰਡ ਜਗਤਪੁਰ ਦੀ ਤੇ ਇੱਥੋਂ ਹੈਗਾ ਆ 2.8 ਕਿਲੋਮੀਟਰ ਹੁਣ ਆਉਂਦਾ ਇਸ਼ਕ ਜਿਹਾ ਪੂਰਾ ਐਨ ਬੰਦਾ ਐਨ ਸੌਖਾ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ ਫੋਨ ਰੱਖਣਾ ਵੀ ਸੌਖਾ ਜਿਹਾ ਹੋ ਜਾਂਦਾ ਹੈ ਤੇ ਉੱਦਾਂ ਥੋੜ੍ਹਾ ਟੌਰੀ ਜਿਹਾ ਵੀ ਲੱਗਦਾ ਕੰਮ ਤੇ ਲੋਕੇਸ਼ਨ ਲਾ ਕੇ ਹੁਣ ਜਿੱਥੇ ਮਰਜ਼ੀ ਚੱਲ ਜਾਓ ਭਾਵੇਂ ਕੈਨੇਡਾ ਚੱਲ ਜਾਓ ਭਾਵੇਂ ਅਮਰੀਕਾ ਚੱਲ ਜਾਓ ਹੁਣ ਡਿਸਟਰਬ ਨਹੀਂ ਹੋਊਗੇ ਆਪਾਂ ਹੈ ਨਾ ਤੇ ਹੁਣ ਮੈਂ ਲੋਕੇਸ਼ਨ ਲਾ ਕੇ ਕੈਨੇਡਾ ਜਾਣਾ ਸੋਲ ਜਾਂ ਸਵਾਈਟਿਸ ਕੈਨੇਡਾ ਜਾਊਗਾ ਤੁਸੀਂ ਜਾਣਾ ਮੈਂ ਤਾਂ ਕੈਨੇਡਾ ਜਾਣਾ ਖਿੱਚ ਦੇਵਾਂ ਗੱਡੀ ਕੈਨੇਡਾ ਨੂੰ ਖਿੱਚ ਦੇਵਾਂ ਉਹ ਭਰਾਵਾ ਮੈਂ ਖਿੱਚ ਲੈਣੀ ਮੈਨੂੰ ਨਹੀਂ ਪਤਾ ਮੈਂ ਖਿੱਚ ਲੈਣੀ ਤੁਸੀਂ ਮੈਨੂੰ ਰੋਕੋ ਨਾ ਬਸ ਮੈਂ ਗੱਡੀ ਕੈਨੇਡਾ ਨੂੰ ਖਿੱਚ ਲੈਣੀ ਜਹਾਜ਼ ਤਾਂ ਲੈ ਕੇ ਨਹੀਂ ਜਾਂਦਾ ਮੈਨੂੰ ਤੇ ਹੁਣ ਕਹਿੰਦੀ ਆ ਸੱਜੇ ਮੋੜ ਲਓ ਦੇਖੋ ਤਾਂ ਕਹਿੰਦੀ ਸੱਜੇ ਮੋੜ ਲਓ ਹੁਣ ਸੱਜੇ ਲੱਗੇ ਆ ਮੋੜਨ ਮੋਹਰੇ ਟਰੱਕ ਵੀ ਆਉਂਦਾ ਤਾਂ ਧਿਆਨ ਤੁਸੀਂ ਮੋਹਰੇ ਰੱਖਣਾ ਆ ਤਾਂ ਫੋਨ ਦੇ ਵਿੱਚ ਧਿਆਨ ਨਹੀਂ ਰੱਖਣਾ ਤਾਂ ਇੱਧਰੋਂ ਸਕੋਰਪੀਓ ਵੀ ਆਉਂਦੀ ਆ ਤਾਂ ਹੁਣ ਇਹਨੇ ਸੱਜੇ ਮੋੜ ਨੂੰ ਕਹਿਤਾ ਬੋਲ ਕੇ ਕਹਿੰਦਾ ਨਹੀਂ ਕਿਹਾ ਜਾ ਤੁਹਾਡਾ ਦੇਸੀ ਆ ਭਾਜੀ ਆ ਤੁਹਾਡਾ ਮੈਂ ਵੀ ਦੇਸੀ ਆ ਦੇਸੀ ਆ ਤੁਹਾਡਾ ਫੋਨ ਇਹ ਚਾਈਨਾ ਦਾ ਫੋਨ ਚੱਕਿਆ ਤੁਸੀਂ ਯਾਰ ਯਾਰ ਕਿਆ ਕਰ ਰਹੇ ਨੇ ਤੁਹਾਡਾ ਬੋਲ ਕੇ ਦੱਸਦਾ ਨਹੀਂ ਇਹ ਚਾਈਨਾ ਦਾ ਫੋਨ ਆ ਤੁਹਾਡਾ ਯਾਰ ਸੋਲ ਜਾਂ ਸਵਾਈਟੀ ਵਾਂਗੂ ਸੈਮਸੰਗ ਦਾ ਫੋਨ ਰੱਖੋ ਯਾਰ ਤੁਸੀਂ ਉਹ ਕਹਿੰਦੇ ਰੰਗ ਕਾਲਾ ਹੋ ਗਿਆ ਵੇ ਯੂਟਿਊਬ ਦੇ ਫਿਕਰ ਮਾਰੇ ਚਾਰ ਪੰਜ ਦਿਨ ਲਾਈਵ ਨਹੀਂ ਆਏ ਆਪਾਂ ਆਪਣੀ ਫੈਮਿਲੀ ਨੂੰ ਮਿਲੇ ਨਹੀਂ ਕਹਿੰਦੇ ਰੰਗ ਕਾਲਾ ਹੋ ਗਿਆ ਧੁੱਪਾਂ 'ਚ ਘੁੰਮ ਘੁੰਮ ਕੇ ਚਲੋ ਕੋਈ ਗੱਲ ਨਹੀਂ ਰੱਬ ਦੀ ਦੇਣ ਹੈ ਤਾਂ ਕਾਲਾ ਚਿੱਟਾ ਅਤੇ ਕਿਆ ਗੱਲ ਕਰਨ ਲੱਗੇ ਸੀ ਯਾਰ ਮੈਂ ਗੱਲ ਕਾਹਤੇ ਭੁੱਲ ਜਾਣਾ ਯਾਰ ਕਿਆ ਹੋ ਜਾਂਦਾ ਮੈਨੂੰ ਸੋਲ ਜਾਂ ਸੋਬਾਇਟੀ ਕਿਉਂ ਗੱਲ ਭੁੱਲ ਜਾਂਦਾ ਯਾਰ ਕੋਈ ਗੱਲ ਕਰਨ ਲੱਗਿਆ ਸੀ ਯਾਰ ਮੈਂ ਫਿਰ ਭੁੱਲ ਗਿਆ ਹਾਂਜੀ ਅਤੇ ਦੱਸਿਓ ਕਿੱਦਾਂ ਦਾ ਲੱਗਿਆ ਅੱਜ ਦਾ ਬਲੌਗ ਅਤੇ ਥੈਂਕ ਯੂ ਸਾਰਿਆਂ ਦਾ ਸੋ ਮੱਚ ਜਿਹਨਾਂ ਨੇ ਵਾਚ ਕੀਤਾ ਪਹੁੰਚ ਗਏ ਹੁਣ ਆਪਾਂ ਜਗਤਪੁਰ ਆਪਣੇ ਭਰਾ ਦੇ ਪਿੰਡ ਜਸਵੀਰ ਸਿੰਘ ਛੋਟੇ ਬਾਈ ਦੇ ਅਤੇ ਆਪਣੇ ਵਰਿੰਦਰ ਭੈਣ ਦੱਸਦੇ ਸੀ ਇੱਥੇ ਉਹਨਾਂ ਦੀ ਰਿਸ਼ਤੇਦਾਰੀ ਹੈ ਵਰਿੰਦਰ ਭੈਣ ਆ ਦੇਖੋ ਜਗਤਪੁਰ ਆ ਗਏ ਆਪਾਂ ਅਤੇ ਆਹ ਕਰਿਆਨੇ ਦੀ ਸ਼ੋਪ ਆ ਪਿੰਡ 'ਚ ਵੜਦਿਆਂ ਨੂੰ ਅਤੇ ਲੇਸ ਖਾ ਲਓ ਮਰੂੰਡੇ ਖਾ ਲਓ ਕਿਆ ਛੋਟੂ ਮੋਟੂ ਕਿਆ ਪਤਲੂ ਮੋਟੂ ਖਾ ਲਓ ਕਿਆ ਖਾਣਾ ਖਾ ਲਓ ਅਤੇ ਜਗ ਹੁਣ ਬਾਈ ਦੇ ਆਪਾਂ ਪਿੰਡ ਇੱਥੇ ਹੁਣ ਚਾਹ 'ਚੋਂ ਪੀਂਦੇ ਹਾਂ ਕਿਉਂਕਿ ਗਰਮੀ 'ਚ ਚਾਹ 'ਚੋਂ ਪੀ ਕੇ ਫਿਰ ਤੁਹਾਨੂੰ ਪਤਾ ਨਗੜੇ ਵਾਲੀ ਚਾਹ ਪੀਣੀ ਪੈਂਦੀ ਸੋਲ ਜਾਂ ਸਵਾਈਟੀ ਨੂੰ ਉੱਧਰ ਸਾਡਾ ਬਾਈ ਆ ਗਿਆ ਜਸਵੀਰ ਸਿੰਘ ਅਤੇ ਚੱਲਦੇ ਹਾਂ ਹੁਣ ਅਤੇ ਏ ਸੀ ਤਾਂ ਨਜ਼ਾਰਾ ਆਉਂਦਾ ਜਾਂ ਏ ਸੀ 'ਚੋਂ ਨਿਕਲ ਜਾਂਦੇ ਨਾ ਫਿਰ ਹਾਲ ਮਾੜਾ ਹੁੰਦਾ ਆ ਅਤੇ ਆਹ ਦੇਖਿਓ ਜੀ ਵਰਿੰਦਰ ਜੀ ਤੁਸੀਂ ਜਾਣਦੇ ਇਹਨਾਂ ਨੂੰ ਇਹ ਤੁਹਾਡੇ ਜਗਤਪੁਰ ਦੇ ਆ ਨੇ ਅਤੇ ਤੁਸੀਂ ਇੱਥੇ ਆਉਂਦੇ ਹੁੰਦੇ ਤਾਂ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਜਾਣਦੇ ਇਹਨਾਂ ਨੂੰ ਡੈਸ਼ਬੋਰਡ 'ਤੇ ਆਹ ਮੇਗਾ ਦੀ ਪੋਲਿਸ਼ ਮਾਰਨ ਇਹ ਸੀਟ ਕਵਰਾਂ 'ਤੇ ਵੱਜ ਜਾਂਦੀ ਇਹ ਬਲੈਕ ਸੀਟ ਕਵਰ ਪਾਏ ਆ ਤਾਂ ਡੈਸ਼ਬੋਰਡ ਦੇ ਉੱਪਰ ਵੀ ਵੱਜ ਜਾਂਦੀ ਇਹਦੇ ਪਰ ਹੈ ਨਾ ਖੁਸ਼ਕੀ ਜੀ ਇਹਨੂੰ ਖੁਸ਼ਕੀ ਜੀ ਬਹੁਤ ਜ਼ਿਆਦਾ ਪੈ ਜਾਂਦੀ ਆ ਤਾਂ ਹੁਣ ਆਪਾਂ ਫੋਮ ਲੈ ਕੇ ਇਹਦੇ ਉੱਪਰ ਪਾ ਕੇ ਇੱਦਾਂ ਇਹਦੇ ਉੱਪਰ ਐਨ ਸਵਾਰ ਕੇ ਮਾਰ ਲੈਣੇ ਫਿਰ ਤੁਹਾਨੂੰ ਦਿਖਾਉਣਾ ਦੇਖੋ ਕਿੰਨੀ ਖੁਸ਼ਕੀ ਪਈ ਉਹਦੇ ਉੱਪਰ ਹੈ ਨਾ ਆਹ ਦੇਖੋ ਇੱਦਾਂ ਲਾ ਕੇ ਦੇਖੋ ਜੀ ਐਨ ਖੁਸ਼ਕੀ ਖਸਕੀ ਨਾ ਸਾਰੀਆਂ ਜਿੰਨੀਆਂ ਖੁਸ਼ਕੀਆਂ ਖਸਕੀਆਂ ਪਈਆਂ ਸਾਰੀਆਂ ਚੱਕ ਲੈਣੀਆਂ ਗੱਡੀ ਦੀਆਂ ਅਤੇ ਦੇਖਿਓ ਤੁਹਾਨੂੰ ਲੱਗਦਾ ਫਰਕ ਇੱਧਰ ਅਤੇ ਆਹ ਦੇਖੋ ਕਿੰਨਾ ਖੁਸ਼ਕ ਅਤੇ ਆਹ ਦੇਖੋ ਕਿੰਨਾ ਸੋਹਣਾ ਲੱਗਣ ਲੱਗ ਪਿਆ ਨਾ ਹਫ਼ਤੇ ਕੁ ਬਾਅਦ 'ਚੋਂ ਮਾਰ ਲਵੇ ਤਾਂ ਵਧੀਆ ਮੈਂ ਤਾਂ ਮਾਰ ਰਿਹਾ ਹਫ਼ਤੇ ਕੁ ਬਾਅਦ 'ਚੋਂ ਇਹ ਮਤਲਬ ਡੈਸ਼ਬੋਰਡ ਦੇ ਉੱਪਰ ਕਿਉਂਕਿ ਅੰਦਰੋਂ ਬਲੈਕ ਗੱਡੀ 'ਤੇ ਮਿੱਟੀ ਬਹੁਤ ਚਮਕਦੀ ਹੈ ਹਾਲਾਂਕਿ ਆਪਾਂ ਸ਼ੀਸ਼ੇ ਨਹੀਂ ਖੋਲ੍ਹਦੇ ਗੱਡੀਆਂ ਦੇ ਸ਼ੀਸ਼ੇ ਬੰਦ ਰੱਖਦੇ ਆ ਟਾਈਮ ਫਿਰ ਵੀ ਭਰ ਜਾਂਦੀ ਧੂੜ ਨਾਲ ਗੋਡ ਮਾਈ ਗੋਡ ਮਾਈ ਗੋਡ ਦੇਖੋ ਤਾਂ ਗਾਈਸ ਡੈਸ਼ਬੋਰਡ ਦੀ ਕਿਆ ਗੱਲਬਾਤ ਬਣੀ ਹੈ ਪੋਲਿਸ਼ ਮਾਰ ਕੇ ਬਹੁਤ ਖੁਸ਼ਕੀ ਪਈ ਉਸੀ ਬਲੈਕ ਰੰਗ ਨੂੰ ਨਾ ਮਿੱਟੀ ਬਹੁਤ ਚਮਕਦੀ ਹੈ ਖੁਸ਼ਕੀ ਬਹੁਤ ਪਈ ਉਸੀ ਐਨ ਪੂਰਾ ਆਪਣਾ ਡੈਸ਼ਬੋਰਡ ਹੋ ਗਿਆ ਪੂਰਾ ਐਨ ਨੀਟ ਐਨ ਕਲੀਨ ਦੇਖੋ ਤਾਂ ਪੂਰੀ ਬਣ ਗਈ ਹੈ ਗੱਲਬਾਤ ਸਿਰਾ
ਕਿ ਗਰਮੀ ਐਨੀ ਗਰਮੀ ਨਾਲ ਪੂਰੀ ਟੀ ਸ਼ਰਟ ਗਈ ਗਿੱਲੀ ਹੋ ਗਰਮੀ ਚ ਗਰਮ ਗਰਮ ਕੰਮ ਨਜ਼ਾਰਾ ਗੱਲਬਾਤ ਗਈ ਐਂਡ ਬਣ ਪੋਲਿਸ਼ ਮਾਰ ਕੇ ਬਹੁਤ ਜ਼ਿਆਦਾ ਖੁਸ਼ਕੀ ਸੀ ਗੱਡੀ ਦੀ ਆਪਣੇ ਦੇ ਪਈਓ ਤੇ ਦੇਖੋ ਤਾਂ ਹੁਣ ਡੈਸ਼ਬੋਰਡ ਕਿੱਦਾਂ ਨਿਕਲਿਆ ਐਨ ਪੂਰਾ ਚਮਕ ਗਿਆ ਪੂਰੀ ਬਣ ਗਈ ਬ੍ਰੈਂਡ ਨਿਊ ਗੱਡੀ ਤੇ ਜਿੱਥੇ ਜਿੱਥੇ ਬਲੈਕ ਕਲਰ ਸੀਗਾ ਉੱਥੇ ਉੱਥੇ ਆਪਾਂ ਮਾਰਤੀ ਹੈ ਪੂਰੀ ਐਨ ਕਰਤੀ ਨੀਟ ਐਨ ਕਲੀਨ ਹੁਣ ਫੀਲਿੰਗ ਆਊਗੀ ਪੂਰੀ ਸਿਰਾ ਤੇ ਇੱਕ ਮਿੰਟ ਹੁਣ ਆਪਾਂ ਪੋਲਿਸ਼ ਮਾਰੀ ਸੀਗੀ ਪੋਲਿਸ਼ ਮਾਰ ਕੇ ਨਾ ਜਿਹੜੀਆਂ ਬਾਹਰ ਦੀਆਂ ਚੀਜ਼ਾਂ ਮਿੱਟੀ ਫੜ ਲੈਂਦੀਆਂ ਤਾਂ ਉੱਪਰ ਗਿੱਲਾ ਕਰਕੇ ਨਾ ਕੱਪੜਾ ਇੱਦਾਂ ਘਸਾ ਦਿਓ ਉਹਦੇ ਉੱਪਰ ਜਿੱਥੇ ਜਿੱਥੇ ਪੋਲਿਸ਼ ਮਾਰੀ ਇੱਦਾਂ ਵੀ ਮਿੱਟੀ ਨਹੀਂ ਫੜਦੀ ਇਹ ਅੰਦਰ ਦੀ ਕੋਈ ਚੱਕਰ ਨਹੀਂ ਬਾਹਰੋਂ ਜ਼ਰੂਰ ਘਸਾ ਦਿਆ ਕਰੋ ਇੱਦਾਂ ਨਾ ਜਿਹੜੀ ਇਹ ਪੋਲਿਸ਼ ਹੁੰਦੀ ਹੈ ਨਾ ਲੀਕ ਵਾਲੀ ਮਿੱਟੀ ਬਹੁਤ ਫੜ ਲੈਂਦੀ ਹੈ ਤਾਂ ਗਿੱਲਾ ਕੱਪੜਾ ਘਸਾ ਦਿਓ ਚਮਕ ਵੀ ਵਧੀਆ ਬਣੀ ਰਹਿੰਦੀ ਗੱਡੀ ਦੀ ਅਤੇ ਮਿੱਟੀ ਮੁੱਟੀ ਵੀ ਨਹੀਂ ਫੜਦੀ ਅਤੇ ਖੁਸ਼ਕੀ ਵੀ ਨਹੀਂ ਇੰਨੀ ਪੈਂਦੀ ਅੱਜ ਜਿੰਨੇ ਬਲੈਕ ਚੀਜ਼ਾਂ ਬਲੈਕ ਬਲੈਕ ਚੀਜ਼ਾਂ ਇੱਥੇ ਸਾਰਿਆਂ ਦੇ ਆਪਾਂ ਦਿੱਤੀ ਆ ਮਾਰ ਪੋਲਿਸ਼ ਅਤੇ ਹੁਣ ਜਿੱਦਾਂ ਮੁੱਲ ਗਰੇਲਾ ਇਹਦੀ ਬਸ ਐਨ ਪੂਰੀ ਆਪਾਂ ਸਾਫ਼ ਕਰ ਲੈਣੀ ਹੈ ਪੋਲਿਸ਼ ਮਾਰ ਕੇ ਗਿੱਲਾ ਕੱਪੜਾ ਉੱਪਰ ਮਾਰ ਕੇ ਅਤੇ ਆਪਾਂ ਇਹਨੂੰ ਬੋਨਟ ਵਾਈਜ਼ਰ ਲਵਾਇਆ ਸੀਗਾ ਇਹ ਆਮ ਕਿਤੇ ਮਿਲਦਾ ਨਹੀਂ ਹੈਗਾ ਆਹ ਵਾਲਾ ਇਹ ਫਲੋਰ ਆਪਣਾ ਬੰਗਰ ਬਾਈ ਉਹੀ ਮੰਗਾ ਕੇ ਦਿੰਦਾ ਅਤੇ ਗਰੇਲੀ ਦੀ ਆਪਾਂ ਪੂਰੀ ਬਲੈਕ ਕਰਾਤੀ ਸੀ ਕਾਲੀ ਅਤੇ ਦੇਖੋ ਤਾਂ ਲੁੱਕ ਗੱਡੀ ਦੀ ਪੋਲਿਸ਼ ਮਾਰ ਕੇ ਦੇਖੋ ਤਾਂ ਮੂੰਹ ਦੇਖਦਾ ਗੱਡੀ ਦੇ ਕਲਰ 'ਚ ਕੋਈ ਨਹੀਂ ਦੇਖਦਾ ਹੈ ਨਾ ਬਹੁਤ ਵਧੀਆ ਯਾਰ ਚੀਜ਼ ਆ ਪੋਲਿਸ਼ ਪੋਲਿਸ਼ ਸਾਨੂੰ ਮਾਰਨੀ ਹੀ ਚਾਹੀਦੀ ਹੈ ਗੱਡੀ ਦੀਆਂ ਜ਼ਿੰਦਗੀ ਬਣ ਜਾਂਦੀ ਹੈ ਪੂਰੀ ਗੱਡੀ ਗਈ ਹੈ ਪੂਰੀ ਐਨ ਆਪਣੀ ਰਾਣੀ ਸੁੰਦਰਾ 'ਚ ਬਣ ਸੁਰਖੀ ਬਿੰਦਰੀ ਲਾ ਕੇ ਅੱਜ ਸੋਹਣੀ ਮਟਿਆਰ ਬਣ ਗਈ ਆ ਆਪਣੀ 29-48 ਅਤੇ ਇੱਧਰ ਆਪਣੀ 26-78 ਖੜ੍ਹੀ ਆ ਅਤੇ ਇੱਧਰ ਆਪਣਾ ਸ਼ੇਰੂ ਵੀ ਖੜ੍ਹਾ ਆ ਸੱਚ ਬੈਠਾ ਆ ਸ਼ੇਰੂ ਸ਼ੇਰੂ ਕਿਵੇਂ ਆ ਬਹਿ ਜਾ ਯਾਰ ਤੂੰ ਬਹਿ ਜਾ ਤੂੰ ਬਹੁਤ ਪੰਗੇ ਲੈਂਦਾ ਯਾਰ ਜੇ ਤੈਨੂੰ ਛੇੜ ਲਓ ਤੂੰ ਬਹਿ ਜਾ ਤੂੰ ਬੈਠੇ ਜਾ ਭਰਾਵਾ ਉਹ ਸ਼ੇਰੂ ਨਹੀਂ ਉਹ ਬਹਿ ਜਾ ਭਰਾਵਾ ਬਹਿ ਜਾ ਸ਼ੇਰੂ ਨਹੀਂ ਸ਼ੇਰੂ ਨਹੀਂ ਸ਼ੇਰੂ ਸ਼ੇਰੂ ਤੂੰ ਕਿੱਥੇ ਮੈਂ ਛੇੜ ਲਿਆ ਯਾਰ ਸ਼ੇਰੂ ਕਿਉਂ ਸ਼ੇਰੂ ਨਹੀਂ ਯਾਰ ਨਹੀਂ ਹਟ ਜਾ ਯਾਰ ਦੱਸਾਂ ਗੱਲ ਕੀ ਆ ਸ਼ੇਰੂ ਨੂੰ ਜਾ ਇੱਕ ਵਾਰ ਪੰਗਾ ਲੈ ਲਓ ਇਹ ਲੱਤਾਂ 'ਚ ਸਿਰ ਪਸਾ ਕੇ ਉੱਪਰ ਨੂੰ ਚੱਕ ਦਿੰਦਾ ਇੰਨਾ ਜ਼ੋਰ ਮਾਰਦਾ ਤਾਂ ਕਰਕੇ ਸ਼ੇਰੂ ਨੂੰ ਮੈਂ ਛੇੜਦਾ ਘੱਟੇ ਹੁੰਦਾ ਕਿਉਂਕਿ ਇਹ ਖੇਲਣਾ ਚਾਹੁੰਦਾ ਫਿਰ ਗਰਮੀ ਬਹੁਤ ਆ ਗਰਮੀ 'ਚ ਖੇਲ ਨਹੀਂ ਹੁੰਦਾ ਮੈਂ ਕਿਹਾ ਚੱਲ ਸਿਆਲ ਨੂੰ ਤਾਂ ਖੇਲਿਆ ਕਰਾਂਗੇ ਤਾਂ ਕਰਕੇ ਨਾ ਪੰਗਾ ਇਸ ਨੋਟ ਚੰਗਾ ਸ਼ੇਰੂ ਨਾਲ ਟਿਕ ਗਿਆ ਬਹਿ ਜਾ ਭਰਾਵਾ ਬਹਿ ਜਾ ਸੌਂ ਜਾ ਇੱਥੇ ਬਹਿ ਜਾ ਸ਼ੇਰੂ ਨੋਟ ਮੇਰੇ ਨਾਲ ਪੰਗਾ ਇਸ ਨੋਟ ਚੰਗਾ ਸ਼ੇਰੂ ਗਰਮੀ 'ਚ ਸ਼ੇਰੂ ਗਰਮੀ ਬਹੁਤ ਆ ਯਾਰ ਉੱਧਰ ਰੈਂਬੋ ਘਰੇ ਜਾ ਕੇ ਇੱਦਾਂ ਕਰ ਰਿਹਾ ਇੱਧਰ ਤੂੰ ਇੱਦਾਂ ਪੰਗੇ ਲੈਣਾ ਮੇਰੇ ਨਾਲ ਯਾਰ ਛੱਡ ਦਿਉ ਯਾਰ ਸ਼ੇਰੂ ਮੈਨੂੰ ਛੱਡ ਦਿਉ ਯਾਰ ਬਹਿ ਜਾ ਸ਼ੇਰੂ ਯਾਰ ਬਹਿ ਜਾ ਗਰਮੀ ਬਹੁਤ ਆ ਤੂੰ ਬਹਿ ਜਾ ਭਰਾਵਾ ਬਹਿ ਜਾ ਇਹਨੂੰ ਬਿਠਾਓ ਭਾਅ ਜੀ ਏਸੀ ਲਾ ਕੇ ਅੰਦਰ ਬਿਠਾਓ ਸ਼ੇਰੂ ਨੂੰ ਯਾਰ ਸ਼ੇਰੂ ਜੇ ਅੰਦਰ ਏਸੀ ਆਉਣ ਕਰਕੇ ਬਹਿ ਜਾ ਯਾਰ ਗਰਮੀ ਬਹੁਤ ਆ ਤੂੰ ਭਰਾਵਾ ਨਾ ਘੁੰਮ ਬਾਹਰ